ਜਿੱਥੇ ਅੱਧਾ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਚੱਲ ਰਿਹਾ। ਸਭ ਤੋਂ ਪਹਿਲਾਂ ਬਿਆਸ ਦਰਿਆ ਦੇ ਬੰਨ੍ਹ ਟੁੱਟਦੇ ਨੇ ਕਿਸ ਤਰੀਕੇ ਹੁਸ਼ਿਆਰਪੁਰ ਜਿਹੜਾ ਸੁਲਤਾਨਪੁਰ ਲੋਧੀ ਕਪੂਰਥਲਾ ਦੇ ਵਿੱਚ ਹੜ੍ਹ ਆਉਂਦੇ ਨੇ ਤੇ ਉਸ ਤੋਂ ਬਾਅਦ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਘਟਦਾ ਤੇ ਫਿਰ ਹੁਣ ਮੁੜ ਤੋਂ ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਵਧਣ ਲੱਗ ਗਿਆ। ਹਾਲਾਂਕਿ ਜਦੋਂ ਅੱਜ ਤੋਂ 4 ਦਿਨ ਪਹਿਲਾਂ 1390 ਦੇ ਉੱਪਰ ਪਾਣੀ ਦਾ ਪੱਧਰ ਆ ਜਾਂਦਾ ਤੇ ਅੱਜ ਤਕਰੀਬਨ 1395 ਫੁੱਟ ਦੇ ਉੱਪਰ ਇਸ ਟਾਈਮ ਪੌਂਗ ਡੈਮ ਦਾ ਪਾਣੀ ਚੱਲਿਆ। ਹਾਲਾਂਕਿ ਜਿਹੜਾ ਇਨਫਲੋ ਆ 1,07,000 ਕਿਊਸਿਕ ਆ ਤੇ ਜਿਹੜਾ ਛੱਡਿਆ ਜਾ ਰਿਹਾ 99,000 ਜਿਹੜਾ 673 ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਯਾਨੀ ਕਿ 8,000 ਕਿਊਸਿਕ ਪਾਣੀ ਇਸ ਵਕਤ ਵੀ ਜਿਹੜਾ ਪੌਂਗ ਡੈਮ ਦੇ ਵਿੱਚ ਜਮ੍ਹਾਂ ਹੋ ਰਿਹਾ ਤੇ ਜਿਸ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਇਲਾਕੇ ਨੂੰ ਜਿਹੜਾ ਮੁੜ ਤੋਂ ਖਤਰਾ ਮੰਡਰਾਉਣ ਲੱਗ ਚੁੱਕਿਆ ਹੈ।